ਹਾਏ ਪੁੱਤਰ ਗਿਆ ਉਹ ਪਹਿਲਾਂ ਸੁਣੀਆਂ ਹੋਈਆਂ
ਕਰਨਾ ਗਾਰੰਟੀ ਪੁਆਇੰਟ ਨਹੀਂ ਹੈ ਕਾਫੀ ਆਨੇ ਨੇ ਵੀਡੀਓ ਕਾਫੀ ਆਨੇ ਉਹ ਵੀ ਇਹਨੇ ਆਪ ਹੀ ਕੀਤਾ ਹੋਣਾ ਆਪਣੀ ਆਈਡੀਆ ਤੋਂ ਹਾਂ ਪਿਛਲੀ ਸਾਈਡ ਤੇ ਵੀ ਲਾ ਦੇਣਾ ਪਿਛਲੀ ਸਾਈਡ ਬਸ ਕਰ ਸਾਨੂੰ ਪਤਾ ਬਸ ਹਮ इंशाल्लाह कल आएगा नहीं ਕਰਕੇ ਲਿਆਣਾ ਹੈ ਦੋ ਹੋਰ ਲੈ ਕੇ ਆਣਾ ਪਹਿਲੇ ਇਹ ਨਿਕਲ ਤੇ ਲਿਆਵਾਂ ਹਰ ਜਗ੍ਹਾ ਇੱਕ ਵਾਰ ਉਹ ਦਾਦਾ ਰੱਖ ਲੈ ਯਾਰ चाचा की वीडियो नहीं आती चाचा की वीडियो ले आनी चाहिए मैं क्या चाचा ने ਸਿੱਧੂ ਆਰ पहना कमान ਸਿੱਧੂ ਆਰ